ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਫੋਨ ਆ ਰਹੇ ਨੇ, ਮੈਸੇਜ ਵੀ ਆਏ ਪਏ ਨੇ ਕਿ ਕੁੱਤੇ ਨੇ, ਬਿੱਲੀ, ਕੋਈ ਵੀ ਹੈ ਨਾ, ਮੈਨੂੰ ਖੰਘ ਹੋ ਰਹੀ ਹੈ, ਲਗਾਤਾਰ ਖਾਂਸੀ ਕਰ ਰਹੇ ਨੇ। ਇਹ ਹੋ ਰਿਹਾ ਵਾਇਰਲ ਟਾਈਪ ਹੀ ਹੈ, ਕਹਿਣ ਦਾ ਮਤਲਬ ਹੈ ਨਾ, ਬੰਦਿਆਂ ਨੂੰ ਵੀ ਹੋ ਰਹੀ ਹੈ, ਠੰਡ ਕਰਕੇ ਹੈਗਾ। ਉਹਨਾਂ ਨੂੰ ਸਪੋਟਨਿਕਸ ਜਾਂ ਫਿਰ ਜਿਹੜੀ ਕੋਈ ਵੀ ਖੰਘ ਵਾਲੀ ਦਵਾਈ ਗੋਲੀ ਹੈ ਨਾ, ਉਹ ਲੈ ਸਕਦੇ ਹੋ, ਦੇ ਸਕਦੇ ਹੋਗੇ। ਅਤੇ ਪਾਵਰ ਘੱਟ ਰੱਖਿਓ ਥੋੜ੍ਹੀ ਜਿਹੀ। ਅਤੇ ਬਾਕੀ ਜਿਹੜੀ ਮਲੱਠੀ ਹੁੰਦੀ ਹੈ, ਮਲੱਠੀ ਨੂੰ ਕੁੱਟ ਕੇ ਹੈ ਨਾ, ਜਿੱਦਾਂ ਕੁੱਤਾ ਉਹਨੂੰ ਦੁੱਧ 'ਚ ਪਾ ਕੇ ਦੇ ਦਿਓ, ਗਰਮ ਦੁੱਧ 'ਚ ਕੋਈ ਵੀ ਹੈ ਨਾ, ਮਲੱਠੀ ਕੁੱਟ ਕੇ ਦਾ ਪਾਊਡਰ ਬਣਾ ਕੇ ਥੋੜ੍ਹਾ ਜਿਹਾ ਉਹਨੂੰ ਪਾਈ ਜਾਓ, ਠੀਕ ਹੈ। ਉਹਨੂੰ 2 ਦਿਨ ਦੋ, ਠੀਕ ਹੋ ਜਾਊ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਥੈਂਕ ਯੂ।